Thank you.
हां जी मैं भी इथे रहना है और तेनु पीसी च कमरा ले आदियां चल अंदर तोता मर गए आ पिंजरे च बन के सो रहा शाही जय हां ओए अपना ओतो रस्सा टुटो ओए क्यों बेटे इनु नहीं जानना अगो पौड़ियां तंग ने चल एवे इथे रगड़ लागी तेरा ते हाथ भी नहीं जाना मार ले पौड़ियां आला इधर आ मेनू आ कैसे और पौड़ी ओए मेरी मालकन हैगी है शबीर साहब ओहो कहना मतलब है के ये मेरी मालकन है यदि गल्ला दा गुस्सा ना करया करो ये पागल हैगी है हैं पागल पागल वे ऐसी सोनी कुड़ी ते पागल है और पुरकराम नाम मुराद नु ऐसी शौकी पागल मेरा भरा ही मार छड़न लगे ना हासत ना वैसे ते आप ती हां बहना आले आ अच्छा जी हैं मेरे घास में ना ये पागल किवें हो गई ओ बस ये पिछले दिनों दे गाने बंद होए ना जी हां हां बस पुत्र रफड़ की पाना सुगरीबा मस्कीना दी बच्ची ना कोई कोल पैसा थेला ना उन्हें पढ़ा लहा सके तो शक्ल वजह भी मां से टुर गई जेड़ा रिश्ता वेखन आउंदा है मेरा भरा नहीं काला आहो आहो ए अगा होके कुंडी खोलदा दलीज ते ही ना हो जांदी तुसी अपना कुंडी खोलण वास्ते कोई कश्मीरियां दा मुंडा रख लो बहुत अच्छे असी अंदरों चीका मारदे रहियो कुंडी ना खोले अखीर उन्हें दाल चोल वहाइए फिर बाहर आवे वैसे तो अड़ा अपना मसला की अनवर साहब ओहो पापा जी मेरा मसला है मैं बच्ची आके ताड़ा कार ऐसे वास्ते से किराए के लिए कि शायद सानू भी कुछ चंगे लोग समझ के साड़ी बच्ची ना रिश्ता कर लें देखो खाला जी हाँ जी जो तुमने तो अड़ी कुड़ी का रिश्ता रहने लगा होंगे ना हाँ। सारा कार खोल देगा फिक्र ना करो हाँ जी मैं अल्लाह तेरे सिद्ध की तंदुरुस्ती दे रहा बच्चे आ हुकम सरकार बिस्मिल्लाह जा अंदर जाके गुहान दी रोटी का बंदोबस्त कर पैड़ी है जे आज आज गई है ते अपने हाथ दी रोटी खुआ कहा साहब लाहौरी चने खा खा के जुत्ती खुली हो गई कहा साहब हाँ जी ये तो अड़ी लव मैरिज कहा साहब हाँ जी ये तो अड़ी लव मैरिज चली जा अंदर बस हां सब जी पुत्र तैनू की दसी है सब दसो एक कारी मैं इना दी गली चो लंगन ले आ अच्छा गली जरा तंग सी अच्छा एक गली दे विच खलोती है जा को फिर बाद इच सुनावा सजा अब की पकावा और जो मर्जी पका ला बैठिए एडा मजेदार हाथी है सी सूची हांडी पकांदी हो पैदिया हाय हांडी चूल्हे ते रख दी है आहा सारे घर च खुशबूआं फैल जा सुभान अल्लाह तैनु की दसां पुत्र तेरा ते नाती कोई नहीं हाय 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 बहुत मजेदार हाथी एडा आ नहीं तुहानू ते लगदा रहंदा है ओ मरे हांडी बहुत अच्छी पकांदी है लो जी खान साहब हांडियां किथे रह गईयां हो ना वो खुराका रहियां ना वो मेरा मतलब है खादा रहियां ताहिरे जी दौरी हो नहीं रिया खान साहब बिल्कुल सही कहंदे मैं तो अनुकी तो सर ना मेरा मतलब है किसे खुराक च कोई असर हाय ना किसे नसीहत च कोई असर सही आंदे हो जी ना किसे चंगी गल च कोई असर हां मैं कहना बंदे दी जिंदगी दा ते खान साहब समझ नहीं आउंदी हाय हाय पता ही नहीं लगदा बंदा की हो गया है पेपर वर्गा सही आंदा पुत्र समझ सवेरे चंगा भला बंदा घरों जांदा राती खबर आ जांदी हाय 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 खान साहब आ मेरा मामे दा मुंडा हला हाय छब्बी सताई साल उम्र खान साहब ओदी जवान मुंडा अच्छा जी चंगी भली राती रोटी खाधी हाय सौ गया सवेरे उठे की पता लगदा जिंदगी दा खान साहब बहुत ही शौक है नाम मुरादा क्यों जी मौत च भी शौकी करन दे ਕਿਹੜੀ ਸ਼ੋਹੀ ਹੈ ਇਹ ਤੂੰ ਤਾਂ ਮਖੌਲ ਕਰਨਿਆ ਤੈਨੂੰ ਮੈਂ ਸਹੀ ਗੱਲ ਸੁਣਾਉਣ ਲੱਗਾ ਸੁਣਾਓ ਖਾਨ ਸਾਹਿਬ ਹਾਏ ਭੈੜਿਆ ਮੇਰੇ ਮਾਮੇ ਦਾ ਪੁੱਤਰ ਅੱਛਾ ਐਡਾ ਸੋਹਣਾ ਮੁੰਡਾ ਪੂਰੇ ਖਾਨਦਾਨ ਚ ਕੱਲਾ ਬੱਚਾ ਪੜਿਆ ਲਿਖਿਆ ਹਾਏ ਹਾਏ ਹੈ ਹਾਏ ਐਡੀ ਮੁਸ਼ਕਲਾਂ ਉਹ ਕੀਤਾ ਸੁਆ ਸੀ ਟੀ ਬੀ ਸੀ ਸੀ ਟੀ ਟੀ ਬੀ
ਆ ਜਿਹੜਾ ਟੈਲੀਵਿਜ਼ਨ ਤੇ ਹਿਸਾਬ ਨਹੀਂ ਕਰਦੇ ਬੰਦੇ, ਆ ਜਿਹੜਾ ਸ਼ੇਖਾਂ ਨੇ ਟੀਵੀ ਕੱਢਿਆ ਨਵਾਂ, ਹਾਏ ਸ਼ੇਖ ਪੈਸੇ ਨਹੀਂ ਕੱਢਦੇ ਟੀਵੀ ਕਿੱਥੋਂ ਕੱਢ ਲਿਆ? ਮੇਰਾ ਮਤਲਬ ਟੀਵੀ ਮੈਂ ਸਮਝ ਗਿਆ। ਉਹ ਪੁੱਤਰ ਕੋਰਸ ਕੀਤਾ ਸੀ, ਇੱਕ ਪ੍ਰਾਈਵੇਟ ਫਰਮ ਵਿੱਚ ਨੌਕਰੀ ਮਿਲ ਗਈ। ਪਹਿਲੇ ਦਿਨ ਗਿਆ ਕੰਮ ਤੇ ਮਾਂ ਐਡੀ ਖੁਸ਼, ਮਾਂ ਨੇ ਖੁਸ਼ੀ ਨਾਲ ਘਰ ਹਾਂਡੀ ਰੋਟੀ ਦਾ ਬੰਦੋਬਸਤ ਕੀਤਾ, ਪੁੱਤਰ ਨੌਕਰੀ ਤੋਂ ਆਏਗਾ ਆ ਕੇ ਖਾਏਗਾ। ਆਇਆ ਘਰ ਜਨਾਬ, ਸੁੱਚੇ ਕਰੇਲੇ ਗੋਸ਼ਤ, ਚਾਰ ਫੁਲਕਿਆਂ ਨਾਲ ਖਾਦੇ, ਐਡਾ ਲੱਸੀ ਦਾ ਪਿਆਲਾ ਪੀਤਾ, ਸਾਰੀ ਰਾਤ ਬੈਠਾ ਰਿਹਾ, ਨੀਂਦਰ ਹੀ ਨਹੀਂ ਸੁਆਈ। ਮੈਂ ਤੇ ਸੋਚਿਆ ਸੀ ਬਸੰਤੇ ਖਾਨ ਦਾ ਮੂੰਹ ਵੱਡਾ ਹੈ, ਕੋਈ ਮੁਅੱਜ਼ਜ਼ ਆਦਮੀ ਹੋਏਗਾ, ਇਹ ਤਾਂ ਸਾਡੇ ਵਰਗਾ ਹੀ ਹੈ। ਲਓ ਜੀ ਖਾਨ ਸਾਹਿਬ, ਜੇ ਗੱਲ ਤੋਰੀ ਪਈ ਇਹਦੇ, ਅੱਜ ਮੈਂ ਤੁਹਾਨੂੰ ਦੱਸਣਾ ਕਿ ਬਰਬਾਦੀ ਦੀ ਵਜ੍ਹਾ ਕੀ ਹੈ ਜੀ। ਇਹ ਜਿਹੜਾ ਇਨਸਾਨ ਦੀ ਬਰਬਾਦੀ ਹੋਈ ਨਾ ਖਾਨ ਸਾਹਿਬ, ਇਹਦੀ ਵਜ੍ਹਾ ਸੈਂਸ। ਸਹੀ ਕਹੀ ਨੇ, ਸੈਂਸ ਜਦੋਂ ਦੀ ਤਰੱਕੀ ਕਰ ਗਈ ਇਹ ਇਨਸਾਨ ਦੀ ਅਹਿਮੀਅਤ ਘੱਟ ਗਈ। ਲੱਖ ਰੁਪਈਏ ਦੀ ਗੱਲ ਕੀਤੀ, ਮਸ਼ੀਨਾਂ ਇੰਪੋਰਟੈਂਟ ਹੋ ਗਈਆਂ, ਇਨਸਾਨ ਵਿਚਾਰਾ ਡਿੱਗਦਾ ਗਿਆ, ਬੇੜੇ ਗਰਕ ਹੋ ਗਏ। ਮੇਰਾ ਸਾਂਢੂ ਹੈ ਖਾਨ ਸਾਹਿਬ, ਅੱਛਾ, ਉਹਦਾ ਮੁੰਡਾ ਵੱਡਾ ਸਾਇੰਸਦਾਨ ਹੈ ਖਾਨ ਸਾਹਿਬ। ਉਹਨੇ ਕੀ ਕੀਤਾ, ਉਹਨੇ ਜਨਾਬ ਇੱਕ ਬਣਾਇਆ ਕਮਰਾ, ਵਾਰੇ ਵਾਹ, ਕਮਰਾ ਬਣਾਇਆ, ਵਿੱਚ ਲਾਈ ਬਾਰੀ, ਆਹਾ, ਬਾਰੀ ਖੋਲੋ ਤੇ ਹਵਾ ਆਉਂਦੀ, ਨਾ ਖੋਲੋ ਤੇ ਨਹੀਂ ਆਉਂਦੀ। ਇਹ ਅਜੀਬ ਸਾਇੰਸ ਹੈ ਯਾਰ, ਮੈਨੂੰ ਸਮਝ ਨਹੀਂ। ਬਹੁਤ ਹੀ ਸ਼ੋਕ ਹੈ ਮਰੇ, ਤੂੰ ਤੇ ਪਾਗਲਾ ਬੇਵਕੂਫਾਂ ਦੀ ਗੱਲ ਸੁਣਾਉਂਦੇ ਆ, ਤੈਨੂੰ ਮੈਂ ਦੱਸਣਾ ਹੂੰ। ਦੱਸੋ ਸਾਇੰਸ ਦੀ ਗੱਲ। ਮੇਰਾ ਇੱਕ ਕਜ਼ਨ ਹੀ ਐਸਾ ਸਾਇੰਸਦਾਨ, ਅੱਛਾ ਜੀ, ਪੈੜਿਆ ਤੂੰ ਤੇ ਲੁਕੀ ਛੁਪੀ ਗੱਲ ਕਰਨਾ, ਭਰੇ ਮਜਮੇ ਚ ਤਜਰਬੇ ਕਰਦਾ ਈ, ਹੈਰਾਨ ਕਰ ਦਿੰਦੇ ਲੋਕੀ, ਮੂੰਹ ਚੁਗਲਾ ਲੈ ਲੈਂਦੇ। ਕੀ ਖਾਨ ਸਾਹਿਬ ਦੱਸੋ? ਪੈੜਿਆ 70-80 ਬੰਦੇ ਖਲੋਤੇ ਤੇ ਕੀਤਾ ਕੀ ਸੂ, ਲੋਟਾ ਫੜ ਕੇ ਟੂਟੀ ਥੱਲੇ ਰੱਖਿਆ ਸੂ, ਅੱਛਾ, ਉੱਤੋਂ ਟੂਟੀ ਖੋਲੀ ਸੂ, ਅੱਛਾ, ਲੋਟਾ ਭਰ ਗਏ ਪੈੜਿਆ। ਲੋਟਾ ਟੂਟੀ ਦੇ ਥੱਲੇ ਰੱਖਿਆ ਤੇ ਲੋਟਾ ਹੀ ਭਰਨਾ ਸੀ, ਹੋਰ ਕੀ ਭਰਦਾ? ਬਾਰੀ ਖੋਲੀ ਸੀ ਤੇ ਆਵਾਜ਼ ਆਉਣੀ ਸੀ, ਹੋਰ ਤੇਰੀ ਬੇਬੇੜੇ ਨਾ ਮੁਰਾਦ। ਇਹ ਬਸੰਤੇ ਖਾਨ ਦੇ ਗੱਲ ਨਹੀਂ ਭੁੱਲਦਾ ਬਈ, ਬੜਾ ਖੋਚਲੇ। ਲਓ ਜੀ ਖਾਨ ਸਾਹਿਬ, ਜੇ ਗੱਲ ਤੋਰੀ ਪਈ ਹੈ ਤੇ ਤੁਹਾਨੂੰ ਇੱਕ ਵਾਕਿਆ ਸੁਣਾਉਣਾ ਬੜਾ ਸੁਣਾਓ ਜੀ। ਮੇਰੀ ਖਾਲਾ ਵੱਡੀ, ਇਹ ਵੀ ਸਾਇੰਸ ਹੈ? ਨਹੀਂ, ਇਹ ਕੋਈ ਫਿਜ਼ਿਕਸ ਟਾਈਪ ਚੀਜ਼ ਹੈ। ਹਾਏ, ਫਿਜ਼ਿਕਸ, ਨਿਊਟਨ ਕੇ ਕਾਨੂੰਨ, ਪੜ ਪੜ ਕੇ ਮਤਾਂ ਵਜੀ। ਹਾਏ, ਐਕਸ਼ਨ ਐਂਡ ਰਿਐਕਸ਼ਨ ਇਜ਼ ਇਕੁਅਲ ਬਟ ਮਰਨ ਵੀ ਦਿਓ ਡਾਇਰੈਕਸ਼ਨ। ਪੜਦੇ ਕੀ ਰਹੇ ਹੋ ਤੇ ਕੰਮ ਕਿਹੜਾ ਹੋਣ ਡਿਆ? ਬੜਾ ਬਾਜੀ ਕਹਿੰਦੇ ਸਨ, ਡਾਕਟਰ ਬਣ ਜਾਏਗਾ ਮੁੰਡਾ, ਕਰੋ ਮੁੰਡਾ ਇੰਜੀਨੀਅਰ ਬਣਨ ਨਿਕਲੇ, ਅੱਗੋਂ ਮਾੜੀ ਟੈਂ ਬਣਿਆ। ਅੱਛਾ ਜੀ ਖਾਨ ਸਾਹਿਬ, ਮੁੰਡਾ ਮੇਰਾ ਖਾਲਾ ਦਾ ਵੱਡਾ, ਅੱਛਾ, ਉਹਨੇ ਲਈ ਬਾਜ਼ਾਰੋਂ ਇੱਕ ਮੁਰਗੀ, ਹਾਲਾ, ਹਾਏ, 70-80 ਦੀ ਮੁਰਗੀ, ਕੁਕੜੀ, ਕੁਕੜੀ ਲੈ ਕੇ ਘਰ ਆ ਗਿਆ, ਅੱਛਾ, ਪੋਟਾ ਕੱਢ ਲਿਆ ਵਿੱਚੋਂ, ਹਾਲਾ, ਵਿੱਚ ਡੀਜ਼ਲ ਇੰਜਨ ਹਾ ਲਿਆ। ਮੈਂ ਕਹਿੰਦਾ ਆਂਦਰਾਂ ਕੱਢ ਕੇ ਬਾਅਦ ਚੋਂ 20 ਸੀਟਾਂ ਲਵਾ ਲਈਆਂ। ਹਾਏ ਹਾਏ, ਅੱਜ ਕੱਲ੍ਹ ਉਹੀ ਕੁਕੜੀ ਲਾਹੌਰੋਂ ਸ਼ੇਹੋ ਪੂਰੇ ਚੱਲਣ ਡਈ। ਮੈਂ ਕੀ ਕੀਤਾ ਜੀ? ਕੀ ਖਾਨ ਸਾਹਿਬ? ਆਂਡਾ CNG ਤੇ ਕਰਾ ਲਿਆ ਜੀ, ਨਾ ਉਹਨੂੰ ਤਲਣ ਜੋਗੇ, ਨਾ ਉੱਤੇ ਬਹਿਣ ਜੋਗੇ। ਲਓ ਜੀ ਖਾਨ ਸਾਹਿਬ, ਆਖਰੀ ਵਾਕਿਆ ਤੁਹਾਨੂੰ ਲੱਗਾ ਸੁਣਾਉਣ। ਅੱਛਾ ਜੀ, ਹੋਇਆ ਕੀ? ਕੀ ਜੀ? ਮੇਰੀ ਬਿੱਲੀ ਨੇ, ਅੱਛਾ, ਬਿੱਲੀ ਮੇਰੀ, ਹਾਲਾ, ਉਹਨੇ ਰਾਤੀ ਖਾ ਲਈ ਕੁਕੜੀ, ਹਾਲਾ, ਕੁਕੜੀ ਖਾ ਗਈ, ਅੱਛਾ, ਹੁਣ ਬਿੱਲੀ ਆਂਡੇ ਦੇਣ ਦੀ। ਮੇਰੀ ਆਪਣਾ ਦੂਜੀ ਬਿੱਲੀ ਨੇ ਖਾ ਲਿਆ ਮੁਰਗਾ, ਅੱਛਾ, ਉਹ ਨਾਲ ਦੇ ਬਿੱਲੀ ਲੈ ਕੇ ਦੌੜ ਗਿਆ। ਚਲੋ ਖਾਨ ਸਾਹਿਬ, ਆਖਰੀ ਵਾਕਿਆ ਤੁਹਾਨੂੰ ਲੱਗਾ ਸੁਣਾਉਣ। ਹਾਂ, ਆਖਰੀ ਵਾਕਿਆ, ਫਿਰ ਮੈਂ ਜਾਣਾ ਫੰਕਸ਼ਨ। ਸੁਣਾਓ ਸੁਣਾਓ। ਇਫਤਿਹਾਰ ਠਾਕਰ ਸਾਹਿਬ ਦੇ ਅੱਬਾ ਜੀ ਦੀ ਮੰਗਣੀ, ਅੱਛਾ, ਠੀਕ ਹੈ ਜੀ। ਲਓ ਖਾਨ ਸਾਹਿਬ, ਹੋਇਆ ਕੀ? ਮੈਂ ਰਾਤੀ ਲਿਆ ਇੱਕ ਖਸ਼ਖਾਸ਼ ਦਾ ਦਾਣਾ, ਅੱਛਾ, ਖਸ਼ਖਾਸ਼ ਦਾ ਦਾਣਾ, ਖਸ਼ਖਾਸ਼ ਦਾ ਇੱਕ ਦਾਣਾ ਲਿਆ, ਹਲਾ, ਉਹਨੂੰ ਇੰਜ ਕਰਕੇ ਛੁਰੀ ਨਾਲ ਕੱਟਣ ਲੱਗਾ, ਹਲਾ, ਛੁਰੀ ਵਿੱਚ ਦੇਖ ਬਈ, ਤੁਸੀਂ ਹੈਰਾਨ ਹੋਣ ਡਿਓ ਵੀ ਛੁਰੀ ਵਿੱਚ ਡਿੱਗ ਪਈ, ਉਹ ਮੈਂ ਛੁਰੀ ਫੜਨ ਲੱਗਾ, ਆਪ ਵੀ ਵਿੱਚ ਡਿੱਗ ਪਿਆ। ਖਾਨ ਸਾਹਿਬ, ਅੱਗੇ ਕੀ ਵੇਖਿਆ ਕਿ ਇੱਕ ਲੰਮੀ ਚੌੜੀ ਸੜਕ ਬਣੀ ਹੈ, ਕੋਲੋਂ ਇਹ ਗੱਡੀ ਲੰਘੀ ਸ਼ਾਹ ਕਰਕੇ, ਪਿੱਛੇ ਲਿਖੇ ਆ ਜਿਹੜਾ ਇਸ ਤੋਂ ਵੱਡੀ ਛੱਡੇਗਾ ਉਹ ਬੜਾ ਹੀ ਵੱਡਾ ਬਗੈਰਤ ਹੈ।
ਤੁਹਾਡੀ ਵਾਰੀ ਜੇ ਇਹ ਸਾਇੰਸਦਾਨ ਮਰ ਗਏ ਸਾਰੇ ਜਿਉਂਦਾ ਰਹੋ ਪੁੱਤਰ ਮਗਰ ਇੱਕ ਨਸੀਹਤ ਯਾਦ ਰੱਖੀ ਕੀ ਖਾਨ ਸਾਹਿਬ ਆਪਣੀ ਸਾਇੰਸ ਸੁਣਾ ਕੇ ਦੂਜੇ ਦੀ ਸਾਇੰਸ ਬੰਦ ਨਹੀਂ ਕਰਦੇ ਜੀ ਨਾ ਮੁਰਾਦਾ ਲਓ ਜੀ ਖਾਨ ਸਾਹਿਬ ਫਿਰ ਮੈਂ ਚੱਲਿਆ ਹਾਂਜੀ ਮੇਰੀ ਚਾਚੀ ਇਹ ਵੱਡੀ ਉਹ ਮਰੇ ਮੈਂ ਡਾਕਟਰ ਕਦੀਰ ਦਾ ਭਤੀਜਾ ਸਾਇੰਸ ਲੈ ਕੇ ਮੇਰੇ ਹੀ ਦੁਆਲੇ ਹੋ ਗਏ ਬਹਿਰਾ ਜੋ ਵੀ ਹੈ ਮੇਰੀ ਚਾਚੀ ਵੱਡੀ ਉਹਨੇ ਕੀ ਕੀਤਾ ਮੱਝ ਲੈ ਕੇ ਅੱਛਾ ਉਹਦੀਆਂ ਚਾਰੇ ਲੱਤਾਂ ਵੱਟਦੀਆਂ ਹਲਾ ਉੱਥੇ ਪਾਇਪ ਲਵਾ ਲੈ ਪਾਵੇ ਅੱਛਾ ਹੁਣ ਮੱਝ ਤੇ ਸੌਂਦੀ ਉਹ ਇਹ ਮੇਰੇ ਸਾਹਿਬ ਆ ਰਹੇ ਅੱਛਾ ਰਾਣਾ ਸਾਹਿਬ ਹਲਾ ਉਹਨਾਂ ਨੂੰ ਇਹ ਮਰਾਸੀਆਂ ਦੇ ਸਮਾਨ ਤੋਂ ਬਹੁਤ ਨਫ਼ਰਤ ਹੈ ਹਾਏ ਇਹ ਰਾਣਾ ਸਾਹਿਬ ਨੇ ਰਾਣਾ ਸਾਹਿਬ ਸਦਕੇ ਜਾਵਾਂ ਉਹ ਬਹੁਤ ਖਿੱਚਦੇ ਨੇ ਹਾਂ ਇਹ ਕੇਕ ਬਣਾਉਣ ਵਾਲੀ ਮਸ਼ੀਨ ਚੁੱਕੋ ਇੱਥੋਂ ਹਾਂ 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 ਉਹ ਵੀ ਚੁੱਕੋ ਆਪਣਾ ਗੋਲੇ ਬਣਾਉਣ ਵਾਲਾ ਭਾਂਡਾ ਅੱਛਾ ਜੀ ਬਿਲਕੁਲ ਕੋਈ ਮਰਾਸੀਆਂ ਦਾ ਸਮਾਨ ਨਜ਼ਰ ਨਹੀਂ ਆਉਣਾ ਚਾਹੀਦਾ ਰਾਣਾ ਸਾਹਿਬ ਗੁੱਸੇ ਹੁੰਦੇ ਰਾਣਾ ਸਾਹਿਬ ਬਹੁਤ ਚਿੜਦੇ ਨੇ ਹਾਂ ਜੀ ਜੀ ਸਮਝ ਗਏ ਗੱਲ ਹਾਂਜੀ ਇੱਥੇ ਵਜਾਉਣ ਵਾਲੀਆਂ ਤਲਵਾਰਾਂ ਰੱਖਦੇ ਹਾਂ ਜੀ ਰਾਣਾ ਸਾਹਿਬ ਫਿਰ ਨਾ ਜਾਣ ਬਸ